अपराधी मतहीन निर्गुण अनाथ नीच। हे प्रभु, मैं गुणागार हाँ, अकलो सखना हाँ, गुणहीन हाँ, नियासरा हाँ, मंदे सुभा वाला हाँ, सठ कठोर कुलहीन व्यापत मोह कीच। हे प्रभु, मैं विकारी हाँ, बेतरस हाँ, नीवी कुल वाला हाँ, मोह दा चिक्कड़ मेरे उत्ते अपना दबाओ पा रहा है। मल परम करम अहम ममता मरण चीतना आवे। हे प्रभु, भटकना विच पैण वाले कर्मा दी मैल मैनू लगी हुई है। मेरे अंदर अहंकार है, ममता है, इस वास्ते मौत मैनू चेते नहीं आउंदी। बनता विनोद आनंद माया अज्ञानता लपटावे। मैं स्त्री दे चोज तमाशियां विच माया दे मौज मेलियां विच गर्क हाँ, मैनू अज्ञानता चंबड़ी हुई है। खिसै जोबन बद्धे जरुआ दिन निहारे संग मीच। हे परमात्मा, मेरी जवानी ढल रही है, बुढ़ापा वत रहा है, मौत मेरे नाल मेरी जिंदगी दे दिन तक रही है। बिनवंत नानक आस तेरी शरण साधु राख नीच। तेरा दास नानक तेरे दर ते बेनती करता है, मैनू तेरी ही आस है, मैनू नीच नू गुरु दी शरण रख। परमे जन्म अनेक संकट महा जोन। हे प्रभु, हे मुरारी, मैं अनेका जन्मा विच भटकिया हाँ, मैं कई जुना दे वड्डे दुख सहारे हन। लपट रहो तह संग मीठे भोग सोन। धन अते पदार्था दे भोग मैनू मिठे लग रहे हन, मैं इना नाल ही चिंबड़िया रहिंदा हाँ। प्रमत पार अगनत आयो बहु परदेसै तायो। अनेका पापा दा भार चुके मैं भटकदा आ रहा हाँ, अनेका परदेसां विच जूना विच दौड़ चुकिया हाँ, भाव दुखी दुख वेखे हन। अब ओट तारी प्रभ मुरारी सर्ब सुख हर नायो। हुण मैं तेरा पल्ला फड़िया है अते हे हरी तेरे नाम विच मैनू सारे सुख मिल गए हन। राखन हारे प्रभ प्यारे मुझ ते कछु ना होवा होन। हे रख्या करन दे समर्थ प्यारे प्रभु, संसार समुद्र तो पार लंघन लई मेथों हुण तक कुछ नहीं हो सकिया, अगां नूं भी कुछ नहीं हो सकेगा। सुख सहज आनंद नानक किरपा तेरी तरै पौण। हे नानक आख, हे प्रभु, जिस मनुख उत्ते तेरी किरपा हो जाती है उसनू आत्मक अडोलता आते सुख आनंद प्राप्त हो जाते हैं, वह संसार समुद्र तो पार लंघ जाता है। नाम तारीख उदारे भगतै संसा कौन। हे भाई, परमात्मा ने तो वह बंदे भी विकारा तो बचा ले जिन्ह ने सिर्फ अपना नाम ही भगत रखवाया होया सी। सच्चे भगतां नूं तां संसार समुंदर दा कोई सहम नहीं रह सकदा। जेन केन प्रकारे हर हर जस सुणै सरवन। सो हे भाई, जिस तरह भी हो सके अपने कन्नां नाल परमात्मा दी सिफ सलाह सुणदे रहा करो। सुन सरवन बाणी पुरख ज्ञानी मन निदाना पावहे। हे ज्ञानवान बंदे, अपने कन्नां नाल तू प्रभु दी सिफसला दी बाणी सुन, इस तरह तू मन विच नाम खजाना लभ लेगा। हर रंग राते प्रभ विधाते राम के गुण गावहे। हे भाई, भागा वाले हन ओ मनुख जेड़े सिरजनहार हरि प्रभु दे प्रेम रंग विच मस्त हो के उस दे गुण गाते हैं। बसुद्ध कागद बनराज कलमा लिखन कोजे होए पवन। हे भाई, जे सारी धरती कागज बन जाए, जे सारी बनस्पति कलम बन जाए, अते जे हवा लिखण वास्ते लिखारी बन जाए, बेअंत अंत ना जाए पाया गही नानक चरण सरण, ता भी बेअंत परमात्मा दे गुणा दा अंत नहीं पाया जा सकदा। हे नानक आख, मैं उस परमात्मा दे चरणा दा आसरा लिया है। आसा महला पंजवा। राग आसा विच उचारण कीती हुई ए धन गुरु अर्जन देव जी दी बाणी है। पुरख पते भगवान त
ਤਾਂ ਕੀ ਸਰਣ ਗਹੀ। ਹੇ ਭਾਈ, ਜਿਹੜਾ ਭਗਵਾਨ ਸਭ ਜੀਵਾਂ ਦਾ ਖਸਮ ਹੈ, ਜਿਨ੍ਹਾਂ ਸੰਤ ਜਨਾਂ ਨੇ ਉਸ ਦਾ ਆਸਰਾ ਲਿਆ ਹੋਇਆ ਹੈ, ਨਿਰਭਉ ਪਏ ਪ੍ਰਾਣ ਚਿੰਤਾ ਸਗਲ ਲਹੀ। ਉਸ ਆਸਰੇ ਦੀ ਬਰਕਤ ਨਾਲ ਉਹਨਾਂ ਦੀ ਜਿੰਦ ਦੁਨੀਆ ਦੇ ਡਰਾਂ ਤੋਂ ਰਹਿਤ ਹੋ ਗਈ ਹੈ, ਉਹਨਾਂ ਦੀ ਹਰੇਕ ਕਿਸਮ ਦੀ ਚਿੰਤਾ ਦੂਰ ਹੋ ਗਈ ਹੈ। ਮਾਤ ਪਿਤਾ ਸੁਤ ਮੀਤ ਸੁਰਜਨ ਇਸ਼ਟ ਬੰਧਪ ਜਾਣਿਆ। ਉਹਨਾਂ ਨੇ ਭਗਵਾਨ ਨੂੰ ਹੀ ਆਪਣੇ ਮਾਂ ਪਿਓ, ਪੁੱਤਰ ਮਿੱਤਰ, ਸੱਜਣ ਪਿਆਰੇ, ਰਿਸ਼ਤੇਦਾਰ ਸਮਝ ਰੱਖਿਆ ਹੈ। ਗਹਿ ਕੰਠ ਲਾਇਆ ਗੁਰੂ ਮਿਲਾਇਆ, ਜਸ ਬਿਮਲ ਸੰਤ ਵਖਾਣਿਆ। ਗੁਰੂ ਨੇ ਉਹਨਾਂ ਨੂੰ ਭਗਵਾਨ ਦੇ ਚਰਨਾਂ ਵਿੱਚ ਜੋੜ ਦਿੱਤਾ ਹੈ। ਭਗਵਾਨ ਨੇ ਉਹਨਾਂ ਦੀ ਬਾਂਹ ਫੜ ਕੇ ਉਹਨਾਂ ਨੂੰ ਆਪਣੇ ਗਲ ਲਾ ਲਿਆ ਹੈ। ਉਹ ਸੰਤ ਜਨ ਪਰਮਾਤਮਾ ਦੀ ਸਿਫਤ ਉਚਾਰਦੇ ਰਹਿੰਦੇ ਹਨ, ਬੇਅੰਤ ਗੁਣ ਅਨੇਕ ਮਹਿਮਾ, ਕੀਮਤ ਕਛੂ ਨਾ ਜਾਏ ਕਹੀ। ਹੇ ਭਾਈ, ਉਸ ਪਰਮਾਤਮਾ ਦੇ ਬੇਅੰਤ ਗੁਣ ਹਨ, ਅਨੇਕਾਂ ਵਡਿਆਈਆਂ ਹਨ। ਉਸਦੀ ਬਜ਼ੁਰਗੀ ਦਾ ਰੱਤਾ ਭਰ ਵੀ ਮੁੱਲ ਨਹੀਂ ਦੱਸਿਆ ਜਾ ਸਕਦਾ। ਪ੍ਰਭ ਏਕ ਅਨਕ ਅਲੱਖ ਠਾਕੁਰ, ਓਟ ਨਾਨਕ ਤਿਸ ਗਹੀ। ਉਹ ਪਰਮਾਤਮਾ ਆਪਣੇ ਇੱਕ ਸਰੂਪ ਤੋਂ ਅਨੇਕ ਰੂਪ ਬਣਿਆ ਹੋਇਆ ਹੈ, ਉਸਦੇ ਸਹੀ ਸਰੂਪ ਦਾ ਬਿਆਨ ਨਹੀਂ ਕੀਤਾ ਜਾ ਸਕਦਾ। ਉਹ ਸਭ ਦਾ ਮਾਲਕ ਹੈ। ਹੇ ਨਾਨਕ ਆਖ, ਸੰਤ ਜਨਾਂ ਨੇ ਉਸ ਪਰਮਾਤਮਾ ਦਾ ਆਸਰਾ ਲਿਆ ਹੋਇਆ ਹੈ। ਅੰਮ੍ਰਿਤ ਬਨ ਸੰਸਾਰ ਸਹਾਈ ਆਪ ਪਏ। ਹੇ ਭਾਈ, ਪਰਮਾਤਮਾ ਆਪ ਜਿਸ ਮਨੁੱਖ ਦਾ ਮਦਦਗਾਰ ਬਣਦਾ ਹੈ, ਉਸਦੇ ਵਾਸਤੇ ਸੰਸਾਰ ਸਮੁੰਦਰ ਆਤਮਕ ਜੀਵਨ ਦੇਣ ਵਾਲਾ ਜਲ ਬਣ ਜਾਂਦਾ ਹੈ। ਰਾਮ ਨਾਮ ਉਰਹਾਰ ਬਿਕੇ ਦਿਵਸ ਗਏ। ਜਿਹੜਾ ਮਨੁੱਖ ਪਰਮਾਤਮਾ ਦੇ ਨਾਮ ਨੂੰ ਆਪਣੇ ਹਿਰਦੇ ਦਾ ਹਾਰ ਬਣਾ ਲੈਂਦਾ ਹੈ, ਉਸਦੇ ਵਾਸਤੇ ਆਤਮਕ ਮੌਤ ਲਿਆਉਣ ਵਾਲੀ ਮਾਇਆ ਦੇ ਮੋਹ ਦਾ ਜ਼ਹਿਰ ਖਾਣ ਵਾਲੇ ਦਿਨ ਬੀਤ ਜਾਂਦੇ ਹਨ। ਗਤ ਭਰਮ ਮੋਹ ਵਿਕਾਰ ਬਿਨਸੇ, ਜੋਣ ਆਵਣ ਸਭ ਰਹੇ। ਉਸਦੀ ਭਟਕਣਾ ਮੁੱਕ ਜਾਂਦੀ ਹੈ, ਉਸਦੇ ਅੰਦਰੋਂ ਮੋਹ ਅਤੇ ਵਿਕਾਰ ਨਾਸ ਹੋ ਜਾਂਦੇ ਹਨ, ਉਸਦੇ ਜਨਮਾਂ ਦੇ ਗੇੜ ਮੁੱਕ ਜਾਂਦੇ ਹਨ। ਅਗਨ ਸਾਗਰ ਭੇ ਸੀਤਲ, ਸਾਧ ਅੰਚਲ ਗਹਿ ਰਹੇ। ਜਿਹੜਾ ਮਨੁੱਖ ਗੁਰੂ ਦਾ ਪੱਲਾ ਫੜੀ ਰੱਖਦਾ ਹੈ, ਵਿਕਾਰਾਂ ਦੀ ਅੱਗ ਨਾਲ ਭਰਿਆ ਹੋਇਆ ਸੰਸਾਰ ਸਮੁੰਦਰ ਉਸਦੇ ਵਾਸਤੇ ਠੰਡਾ ਠਾਰ ਹੋ ਜਾਂਦਾ ਹੈ। ਗੋਵਿੰਦ ਗੋਪਾਲ ਦਿਆਲ ਸਮਰੱਥ, ਬੋਲ ਸਾਧੂ ਹਰ ਜੈ ਜੈ। ਗੁਰੂ ਦੀ ਸ਼ਰਨ ਪੈ ਕੇ ਗੋਵਿੰਦ ਗੋਪਾਲ ਦਿਆਲ ਸਮਰੱਥ ਪਰਮਾਤਮਾ ਦੀ ਜੈ ਜੈਕਾਰ ਕਰਦਾ ਰਿਹਾ ਕਰ। ਨਾਨਕ ਨਾਮ ਧਿਆਏ ਪੂਰਨ, ਸਾਧ ਸੰਗ ਪਾਈ ਪਰਮ ਗਤੇ। ਹੇ ਨਾਨਕ, ਗੁਰੂ ਦੀ ਸੰਗਤ ਵਿੱਚ ਰਹਿ ਕੇ ਪੂਰਨ ਪਰਮਾਤਮਾ ਦਾ ਨਾਮ ਸਿਮਰ ਕੇ ਸਭ ਤੋਂ ਉੱਚੀ ਆਤਮਕ ਅਵਸਥਾ ਪ੍ਰਾਪਤ ਕਰ ਲਈਦੀ ਹੈ। ਜੈ ਦੇਖੋ ਤੈ ਸੰਗ ਏਕੋ ਰਵ ਰਹਿਆ। ਹੇ ਭਾਈ, ਮੈਂ ਜਿੱਧਰ ਵੇਖਦਾ ਹਾਂ ਉੱਧਰ ਹੀ ਮੇਰੇ ਨਾਲ ਮੈਨੂੰ ਇੱਕ ਪਰਮਾਤਮਾ ਹੀ ਮੌਜੂਦ ਦਿਸਦਾ ਹੈ। ਘੱਟ ਘੱਟ ਵਾਸੀ ਆਪ ਵੇਲੇ ਕਿੰਨੇ ਲਿਆ। ਉਹ ਆਪ ਹੀ ਹਰੇਕ ਸਰੀਰ ਵਿੱਚ ਨਿਵਾਸ ਰੱਖਦਾ ਹੈ, ਪਰ ਕਿਸੇ ਵੇਲੇ ਮਨੁੱਖ ਨੇ ਇਹ ਗੱਲ ਸਮਝੀ ਹੈ। ਜਲ ਥਲ ਮਹੀਅਲ ਪੂਰ ਪੂਰਨ, ਕੀਟ ਹਸਤ ਸਮਾਨਿਆ। ਉਹ ਵਿਆਪਕ ਪ੍ਰਭੂ ਪਾਣੀ ਵਿੱਚ, ਧਰਤੀ ਵਿੱਚ, ਪੁਲਾੜ ਵਿੱਚ ਹਰ ਥਾਂ ਵਸ ਰਿਹਾ ਹੈ, ਕੀੜੀ ਵਿੱਚ, ਹਾਥੀ ਵਿੱਚ ਇੱਕੋ ਜਿਹਾ ਹੈ। ਆਦਿ ਅੰਤੇ ਮੱਧ ਸੋਈ ਗੁਰਪ੍ਰਸਾਦੀ ਜਾਣਿਆ। ਜਗਤ ਰਚਨਾ ਦੇ ਸ਼ੁਰੂ ਵਿੱਚ ਉਹ ਆਪ ਹੀ ਸੀ, ਰਚਨਾ ਦੇ ਅੰਤ ਵਿੱਚ ਵੀ ਉਹ ਆਪ ਹੀ ਹੋਵੇਗਾ, ਹੁਣ ਵੀ ਉਹ ਆਪ ਹੀ ਆਪ ਹੈ। ਗੁਰੂ ਦੀ ਕਿਰਪਾ ਨਾਲ ਹੀ ਇਸ ਗੱਲ ਦੀ ਸਮਝ ਆਉਂਦੀ ਹੈ। ਬ੍ਰਹਮ ਪਸਰਿਆ ਬ੍ਰਹਮ ਲੀਲਾ, ਗੋਵਿੰਦ ਗੁਣ ਨਿਧ ਜਨ ਕਹਿਆ। ਹੇ ਭਾਈ, ਹਰ ਪਾਸੇ ਪਰਮਾਤਮਾ ਦਾ ਹੀ ਪਸਾਰਾ ਹੈ, ਪਰਮਾਤਮਾ ਦੀ ਹੀ ਰਚੀ ਹੋਈ ਖੇਡ ਹੋ ਰਹੀ ਹੈ। ਉਹ ਪਰਮਾਤਮਾ ਸਾਰੇ ਗੁਣਾਂ ਦਾ ਖਜ਼ਾਨਾ ਹੈ, ਕਿਸੇ ਵਿਰਲੇ ਸੇਵਕ ਨੇ ਉਸ ਨੂੰ ਜਪਿਆ ਹੈ। ਸਿਮਰ ਸੁਆਮੀ ਅੰਤਰਜਾਮੀ, ਹਰ ਏਕ ਨਾਨਕ ਰਵ ਰਹਿਆ। ਹੇ ਨਾਨਕ, ਹਰੇਕ ਦੇ ਦਿਲ ਦੀ ਜਾਣਨ ਵਾਲੇ ਉਸ ਮਾਲਕ ਨੂੰ ਸਿਮਰਦਾ ਰਹੋ, ਉਹ ਹਰੀ ਆਪ ਹੀ ਹਰ ਥਾਂ ਮੌਜੂਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।